ਐਟਮ ਆ ਗਈਆਂ ਖਾਣ ਦੀਆਂ, ਲੱਗ ਵੀ ਪਏ ਭੁੱਖੇ ਕੁੱਤੇ ਵਾਂਗ, ਟੁੱਟ ਕੇ ਪੈ ਗਏ ਬਲਾ ਦਿਖਾਣਾ ਚੱਕਲ ਆਪਣੀ, ਜ਼ੋਰ ਲਾ ਦੇ ਬਾਈ, ਯਾਦ ਲਾ ਦੇ ਮੋਟਰਸਾਈਕਲ ਪਾਸੇ ਕਰ ਲੈ, ਨਾਲ ਹੀ ਲੈ ਜੂ। ਹਾਂਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋਰ ਵੀ ਸਾਰੇ ਘੈਂਟ ਹੋ ਗਏ ਅਤੇ ਆਪਣਾ ਅੱਜ ਹੋ ਗਿਆ ਚੈਨਲ ਨੂੰ 1 ਸਾਲ ਪੂਰਾ, ਅਤੇ ਜਿਨ੍ਹਾਂ ਨੇ ਸਪੋਰਟ ਕੀਤੀ ਦਿਲੋਂ ਧੰਨਵਾਦ ਆ ਉਹਨਾਂ ਦਾ। ਅਤੇ ਅੱਜ ਆਪਾਂ ਕਰਾਂਗੇ ਸੈਲੀਬ੍ਰੇਟ ਵੀ ਕਰਾਂਗੇ, ਅਤੇ ਉਸ ਤੋਂ ਪਹਿਲਾਂ ਸੈਲੀਬ੍ਰੇਟ ਕਰਨ ਤੋਂ ਪਹਿਲਾਂ ਇੱਕ ਆਪਣੇ ਜਿਹੜੇ ਮੁੰਡਾ ਜਿੱਤਿਆ ਹੈਗਾ ਭੰਗੜਿਆ ਉਹਦੀ ਪਰਫੋਰਮੈਂਸ ਦੇਖ ਲਓ, ਕਰਨੀ ਇੱਕ ਹੋਰ ਐਡ ਸੀ ਉਹਦੀ, ਪਰ ਆਪਾਂ ਮਨਾਈ ਹੋ ਗਈ ਹੈ ਨਾ, ਮਨਾਈ ਹੋ ਗਈ ਉਹਦੀ ਵੀ, ਨਾ ਕਰਤੀ ਨਹੀਂ ਪਾਉਣੀ। ਅਤੇ ਜਿਹੜੀ ਹੁਣ ਇਹਦੀ ਹੈਗੀ ਤੁਸੀਂ ਦੇਖ ਲਓ, ਵਿੱਚੋਂ ਖਰਾਬ ਹੋਈ ਹੈ ਕਿਉਂਕਿ ਹੈ ਨਾ ਪਿੱਛੇ ਸਰ ਨੇ ਸਾਡੇ ਦੋ ਤਿੰਨ ਦੀ ਬਿਠਾ ਦਿੱਤਾ ਸੀ, ਅਸੀਂ ਰੌਲਾ ਪਾਈ ਸੀ ਖੜ੍ਹੇ ਹੋ ਕੇ, ਸਰ ਕਹਿੰਦਾ ਬੈਠ ਜਾਓ ਚੁੱਪ ਕਰਕੇ, ਅਸੀਂ ਬੈਠੇ ਨਹੀਂ, ਅਸੀਂ ਰੌਲਾ ਪਾਉਣ 'ਤੇ ਦੱਬੀ ਰੱਖਿਆ। ਦੇਖੋ ਤੁਸੀਂ ਫਿਰ ਉਹਦੇ ਬਾਅਦ ਮਿਲਦੇ ਹਾਂ ਤੁਹਾਨੂੰ ਸੈਲੀਬ੍ਰੇਸ਼ਨ 'ਤੇ। ਐਟਮ ਆ ਗਈਆਂ ਖਾਣ ਦੀਆਂ, ਲੱਗ ਵੀ ਪਏ ਭੁੱਖੇ ਕੁੱਤੇ ਵਾਂਗ, ਟੁੱਟ ਕੇ ਪੈ ਗਏ ਬਲਾ ਦਿਖਾਣਾ ਚੱਕਲ ਆਪਣੀ। ਚਲੋ ਮੈਂ ਵੀ ਖਾਣਾ ਨਹੀਂ, ਤੇਰੇ ਨਾਲ ਨਿਬੇੜ ਦੇਣਾ, ਖਾ ਕੇ ਗੱਲ ਕਰਦੇ ਹਾਂ ਆਪਾਂ। ਖਵਾ ਪਿਆ ਲੈ, ਹੁਣ ਚੱਲੇ ਗੇੜੀ ਮਾਰਨ। ਉਹ ਕਿੱਧਰ ਗਏ ਹੋਏ? ਉਹ ਬੈਠੇ ਹੋਰ। ਅਤੇ ਚੱਲੇ ਕਿੱਥੇ ਆਪਾਂ? ਪਹਿਲਾਂ ਕਲੋਨੀ ਰੋਡ, ਫਿਰ ਫੁੱਲ ਫੁੱਲ 'ਤੇ ਜਾ ਕੇ ਮਿਲਾਂਗੇ, ਜਿੱਥੇ ਅਸੀਂ ਵੱਧ ਕਰਨ ਪਾਉਂਦੇ ਦੋਵੇਂ ਤਿੰਨੇ। ਓਏ ਦੋਵੇਂ, ਹਾਂਜੀ ਥੋੜ੍ਹੀ ਗਲਤ ਲੈਂਗੁਏਜ ਯੂਜ਼ ਕੀਤੀ ਗਈ ਸੀ, ਜੋ ਦੁਬਾਰਾ ਕੱਟ ਦਿੱਤਾ ਗਿਆ। ਬਾਕੀ ਵਲੌਗ ਕੰਟੀਨਿਊ ਹੈ। ਆ ਪਿੱਛੇ ਆ ਚੱਪੂ ਜੀ ਆਪਣੀ ਸ਼ਕਲ ਦਿਖਾਉਣਾ, ਚੱਪੂ ਜੀ ਦੀ ਸ਼ਕਲ ਦੇਖੋ, ਇਹ ਸੋਹਣਾ ਮੁੰਡਾ ਜ਼ੋਰ ਲਾ ਦੇ ਬਾਈ, ਯਾਦ ਲਾ ਦੇ
ਮੋਟਰਸਾਈਕਲ ਪਾਸੇ ਕਰ ਲੈ, ਨਾਲ ਹੀ ਲੈ ਜੂ ਲੱਚਕ। ਚਲੋ ਚੱਲੀਏ, ਚੱਲਦੇ ਹਾਂ ਬਸ। ਚਲੋ ਚਲੋ ਚਲੋ, ਨਾਲ ਲੈ ਜੂ ਆਪਾਂ ਨੂੰ ਸਾਰਿਆਂ ਨੂੰ। ਡਿੱਗ ਪਿਆ ਸੀ ਖਰਾਬ ਹੋ ਗਈ ਸੀ ਤੇ ਬਲੌਗ ਜ਼ਿਆਦਾ ਲੌਂਗ ਵੀ ਨਹੀਂ ਹੋਇਆ, ਤਾਂ ਕਰਕੇ ਥੋੜ੍ਹਾ ਟਾਈਮ ਲੱਗ ਗਿਆ ਦੁਬਾਰਾ ਕਲਿੱਪ ਬਣਾਉਣ ਨੂੰ, ਕਿ ਕਾਲਜ ਵਗੈਰਾ ਹੁੰਦੇ ਆ ਅਤੇ ਕਲਿੱਪ ਬਣਾਉਣ ਨੂੰ ਟਾਈਮ ਲੱਗ ਜਾਂਦਾ। ਅਤੇ ਬਲੌਗ ਤੁਸੀਂ ਸਾਰਾ ਐਂਡ ਤੱਕ ਦੇਖ ਲਿਆ, ਅਤੇ ਜਿਹੜੇ ਸਪੋਰਟ ਕਰਦੇ ਆ ਉਹਨਾਂ ਨੂੰ ਦਿਲੋਂ ਧੰਨਵਾਦ ਹੈ, ਅਤੇ ਉਹ ਉਹਨਾਂ ਨੂੰ ਹੈ ਵੀ ਨਾਲ ਰਹੀਓ, ਅਤੇ ਜਿਹੜੇ ਨਵੇਂ ਜੁੜੇ ਉਹ ਵੀ ਨਾਲ ਨਵੇਂ ਜੁੜਦੇ ਰਹੋ, ਸ਼ੇਅਰ ਕਰਦੇ ਰਹੋ ਅਤੇ ਦੱਸਦੇ ਰਹੋ ਕਿਵੇਂ ਬਣਦਾ, ਕੋਈ ਕੰਟੈਂਟ ਜਿਹੜਾ ਤੁਹਾਨੂੰ ਪਸੰਦ ਆ ਤੁਸੀਂ ਦੱਸ ਦਿਓ, ਅਸੀਂ ਉਹ ਪਾ ਦਿਆ ਕਰਾਂਗੇ ਬਲੌਗ ਦੇ ਵਿੱਚ। ਅਤੇ ਬਾਕੀ ਜਿਹੜੇ ਥੋੜ੍ਹੇ ਬੈਡ ਕਮੈਂਟਸ ਹੁੰਦੇ ਉਹ ਆਪਣੇ ਕੱਟ ਆਉਂਦੇ ਆ, ਪਰ ਕੱਟ ਆਉਂਦੇ ਆ, ਅਤੇ ਐਂ ਹੀ ਸਪੋਰਟ ਬਣਾਉਂਦੇ ਰਹੀਓ। ਮਿਲਦੇ ਹਾਂ ਨੈਕਸਟ ਬਲੌਗ 'ਚ, ਧੰਨਵਾਦ ਸਾਰਿਆਂ ਦਾ।